ਨਮਸਕਾਰ ਤੇ ਸਤਿ ਸ਼੍ਰੀ ਅਕਾਲ ਵੀਰੋ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਮਰਾਨ ਅਲੀ ਜਿਨੇ ਨਨਕਾਣਾ ਸਾਹਿਬ ਤੇ ਹਮਲਾ ਕੀਤਾ ਹੈ, ਉਹਦੀ ਇੱਕ ਹੋਰ ਅਫੀਸ਼ੀਅਲ ਵੀਡੀਓ ਸਾਡੇ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਪਾਕਿਸਤਾਨ ਸਰਕਾਰ ਤੇ ਬਾਕੀ ਸਭ ਦਾ ਸ਼ੁਕਰੀਆ ਅਦਾ ਕਰ ਰਿਹਾ ਹੈ। ਉਹਨੇ ਮਾਫੀ ਕਿਸ ਤਰੀਕੇ ਨਾਲ ਮੰਗੀ, ਮੈਂ ਪਹਿਲੇ ਵੀ ਵੀਡੀਓ ਦਿਖਾਈ ਹੈ। ਸਿਰਫ ਘਰ ਦੇ ਵਿੱਚ ਬਹਿ ਕੇ ਆਰਾਮ ਨਾਲ ਮਾਫੀ, ਗੁਰਦੁਆਰਾ ਸਾਹਿਬ ਦੇ ਮੱਥਾ ਟੇਕੇ ਮਾਫੀ ਮੰਗੇ, ਉੱਥੇ ਜੁੱਤੀਆਂ ਸਾਫ਼ ਕਰੇ, ਗੁਰਦੁਆਰਾ ਸਾਹਿਬ ਪਤਾ ਲੱਗੇ, ਗੁਰਦੁਆਰਾ ਸਾਹਿਬ ਦੀ ਸਫਾਈ ਕਰੇ, ਅਤੇ ਤਾਂ ਫਿਰ ਅਸੀਂ ਮਾਫ਼ੀ ਮੰਨੀਏ ਵੀ। ਇਹ ਕਿਸ ਤਰ੍ਹਾਂ ਦੀ ਮਾਫ਼ੀ ਮੰਗਦਾ ਪਿਆ? ਅਤੇ ਤੁਸੀਂ ਇਹ ਵੀ ਵੀਡੀਓ ਦੇਖੋ, ਇਹ ਵੀਡੀਓ ਨੂੰ ਸ਼ੇਅਰ ਕਰੋ, ਅਤੇ ਸਾਰੇ ਸਿੱਖ ਵੀਰਾਂ ਨੂੰ ਦੱਸੋ, ਹਿੰਦੂ ਵੀਰਾਂ ਨੂੰ ਦੱਸੋ, ਮੁਸਲਮਾਨ ਵੀਰਾਂ ਨੂੰ ਦੱਸੋ, ਇਹ ਮਾਫ਼ੀ ਮੰਗਦਾ ਪਿਆ ਕਿ ਮਜ਼ਾਕ ਬਣਾ ਰਿਹਾ? ਇਹਦੀ ਮਾਫ਼ੀ ਦੇ ਅੰਦਾਜ਼ ਦੇਖੋ। ਮੈਂ ਇਮਰਾਨ ਅਲੀ ਚਿਸ਼ਤੀ, ਸਾਡਾ ਤੁਹਾਨੂੰ ਪਤਾ ਸਾਰੇ ਦੋਸਤਾਂ ਨੂੰ ਆਪਣਾ ਹੁਣ ਮਸਲਾ ਬਣਿਆ ਸੀ, ਬਾਲਾ ਸਾਹਿਬ ਨੂੰ, ਪਾਈਆਂ ਨੂੰ, ਚਾਚਿਆਂ ਨੂੰ, ਸਾਰਿਆਂ ਨੂੰ ਚੁੱਕ ਕੇ ਲੈ ਗਏ ਸਨ, ਤੇ ਉਹ ਸਾਡਾ ਮਸਲਾ ਹੱਲ ਹੋ ਗਿਆ। ਇੰਤਜ਼ਾਮੀਆਂ ਨਨਕਾਣਾ, ਡੀਸੀ ਨਨਕਾਣਾ, ਡੀਪੀਓ ਨਨਕਾਣਾ, ਹੋਰ ਦੋਸਤ ਹਜ਼ਰਾਤ ਜਿੰਨੇ ਵੀ ਸਨ, ਸਾਰਿਆਂ ਨਾਲ ਰਲ ਕੇ ਸਾਡਾ ਮਸਲਾ ਹੱਲ ਹੋ ਗਿਆ। ਸਾਡੇ ਜਿਹੜੇ